ਬੱਚੇ ਹਾਜ਼ਰ ਹੁੰਦੇ ਸਾਰੇ ਇੱਥੇ ਬੈਠੇ ਖਾਣਾ ਖਾਂਦੇ ਲਗਭਗ 100 ਤਾਂ ਹੁੰਦੇ ਹੀ ਜੀ ਇਹ ਖਾਸੀਅਤ ਹੈ ਜੀ ਕਿਤੇ ਵੀ ਇਨਫਰਾਸਟ੍ਰਕਚਰ ਜੀ ਜੇ ਤੁਸੀਂ ਇਹਦੀ ਲੁੱਕ ਵਾਈਜ਼ ਦੇਖੋ ਤਾਂ ਕਿਸੇ ਵੀ ਪਬਲਿਕ ਮਾਡਲ ਸਕੂਲ ਤੋਂ ਘੱਟ ਨਹੀਂ ਹੈ ਕਮਰੇ 'ਚ ਪ੍ਰੋਜੈਕਟਰ ਲੱਗੇ ਹੈ ਇੰਟਰਨੈਟ ਦੇ ਥਰੂ ਅਸੀਂ ਜਿਹੜੇ ਨਿਊ ਟੈਕਨੋਲੋਜੀ ਜਿਹੜੀ ਕਿ ਫੋਰਨ ਕੰਟਰੀਜ਼ 'ਚ ਹੁੰਦੀ ਹੈ नमस्कार तुसीं देख रहे हो पंजाबी नैशनल टीवी ते मैं सुनील जंदल तस्वीरां तुहानूं कोटकपुरे दे नाल लगदा पिंड पंजग्राई दे दिखा रहे हैं। पंजग्राई दे पिंड स्कूल दे विच 10 लाख रुपया MLA ने दित्ता अमोलक MLA जैतो तों। की खासियत है स्कूल दे विच कि उन्होंने इस स्कूल नूं 10 लाख रुपया दित्ता है। बाहरलियां तस्वीरां तुसीं देख सकदे हो, अंदरलियां तस्वीरां भी तुहानूं दिखाउण दी कोशिश करदे हां कि किस तरह के प्रबंध जिहड़े हैगे आ स्कूल दे विच आए। सो आओ दिखाउने आ तुहानूं अंदरलियां तस्वीरां। सो अंदरलियां तस्वीरां बच्चे खाना खा रहे हैं, देख सकते हो। सो बच्चे ना गलबात भी करा और इन्हें तो टीचर जोड़े है गलबात भी करते हैं। बच्चे खाना टेस्टी है कि बनया कढ़ी चावल, चलो मैं भी खाऊंगा, देखते हैं कि जो टेस्ट है। सर ना गलबात भी करते हैं। सर हाँ जी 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 20 मिनट की रिसेस है, ये 6वीं तो 8वीं तक के बच्चे जोड़े वो मिड डे मील खाना खा रहे हैं। बाकी आपो अपना जो घरों लिया है या कुछ बच्चे खेड रहे हैं, 20 मिनट की रिसेस के बस इन्ना काम होता है। तुहाडे खाने का टेस्ट मैं भी देखना चाहना थोड़ा जिहा, उन्हां नूं थोड़ा बिल्कुल दिखावांगे। मैम आप गलबात करते हैं सर मंगाल में नहीं तुसी मुखी हो थे? नहीं मैं ऑफिशियल वाइस प्रिंसिपल प्रिंसिपल बाहर आज उन्होंने ड्यूटी है जी बरगाड़ी उत्ते उन्होंने कोई शनाखत करनी है कोई इंक्वायरी है उत्ते गए। बच्चे काफ़ी खाना खा रहे हैं, किन्ने बच्चे जो है खाना इकट्ठे खाते जो 6 to 8 इतने बच्चों होंगे जी। उन्होंने मिड डे मील जो प्रोवाइड होंगे ना गवर्नमेंट वालों वो सिर्फ 6वीं तो 8वीं तक है, इस करके वो सारे बच्चे तो इतने बैठ के खाना खा रहे हैं। बाकी बच्चे जो है अपना क्लासेस या ग्राउंड कैमरामैन कहो थोड़ा इन्होंने थालियाँ दिखाइया जा, इन्हों थालियों के किस तरह की डिश जी है पई हुई है। डिश मैं भी खा के देखूंगा किस तरह का टेस्ट आता। कंटिन्यू जो बच्चे जो बैठे काफ़ी बच्चे है, किन्ने बच्चे है मतलब कोई शौक के कोई इकट्ठे खाते कि बच्चे? हाँ जी जिमें बच्चों की हाजिरी होंगी है ना जी, जिमें जो बच्चे एबसेंट होंगे तो घर ही हो गए, बाकी जिन्हें बच्चे हाजिर होंगे सारे इतने बैठे खाना खाते लगभग 100 तो होंगे ही डेली। हाँ जी बाकी साढ़े को रिकॉर्ड होंगे हर चीज़ का, बच्चे बच्चे है ना नौवीं दसवीं वाले असं वेस्ट नहीं हो देंगे खाना, स्कूल भी बच्चे ने जो इन्होंने घट खाधा है तो असं उन्होंने ही खिला देते कह देंगे भी सामने भी खिलाओ जी, जिदन कढ़ी चावल बनते हैं या हो चने बहुत एवरीथिंग जिमें घर की आइटम है ना। हम दाल भी मैं लगता मेरे को दाल इन्नी वधिया नहीं बनूगी जिन्हें साढ़े जो कुक है उन्होंने होंगे बहुत एक चीज़ ये भी हो जाती है जो लंगर के कुदरती चीज़ जी है पर मैं तो डेली लंगर है ना जी ये तो पर भी असं क्वालिटी का ख्याल रखते हैं कि कोई भी समान बर्तन कोई कंजूसी नहीं खुला समान आता है मिड डे मील का जो भी सरकार बच्चे जिन्ना हिस्सा दें सारा ये वरत्या जा रहा है।
ਬੀਬੀ ਜੀ ਤੁਹਾਡਾ ਕੋਲੇ ਆ ਜਾਓ ਤੁਸੀਂ ਮੈਮ ਨਾਲ ਇੱਥੇ ਆਪਾਂ ਗੱਲਾਂ ਬਾਤਾਂ ਥੋੜੀਆਂ ਮਿੰਟ ਕਰ ਲੈਂਦੇ ਆ ਮੈਮ ਸਾਨੂੰ ਪਤਾ ਲੱਗਿਆ ਸੀਗਾ ਕਿ MLA ਅਮੋਲਪੁਰ ਜੈਤੋ ਤੋਂ ਆ ਜੈਤੋ ਹਲਕਾ ਇੱਥੇ ਪੈਂਦਾ ਹੈ ਹਾਂਜੀ 10 ਲੱਖ ਰੁਪਿਆ ਉਹ ਇੱਥੇ ਸਕੂਲ ਨੂੰ ਦੇ ਕੇ ਗਿਆ ਕੀ ਖਾਸੀਅਤ ਤੁਹਾਡੇ ਸਕੂਲ ਦੇ ਵਿੱਚ ਵੇਖੀ ਜਿਹੜਾ 10 ਲੱਖ ਰੁਪਏ ਦੀ ਹਾਂਜੀ ਸਾਡੇ ਸਕੂਲ ਦੀ ਇਹ ਖਾਸੀਅਤ ਹੈ ਜੀ ਕਿਤਾਬੀ ਇਨਫਰਾਸਟ੍ਰਕਚਰ ਜੀ ਜੇ ਤੁਸੀਂ ਇਹਦੀ ਲੁੱਕ ਵਾਈਜ਼ ਦੇਖੋ ਤਾਂ ਕਿਸੇ ਵੀ ਪਬਲਿਕ ਮਾਡਲ ਸਕੂਲ ਤੋਂ ਘੱਟ ਨਹੀਂ ਹੈ ਜੀ ਜੀ ਸਾਡਾ ਸਕੂਲ ਇਹਦੇ ਵਾਸਤੇ ਸਾਡੇ ਪ੍ਰਿੰਸੀਪਲ ਸਰ ਸਰਦਾਰ ਦੀਪਕ ਸਿੰਘ ਜੀ ਸਾਡੇ ਸਮੂਹ ਸਟਾਫ ਮੈਂਬਰਸ ਜਿਹੜੇ ਆ ਸਾਰੇ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ ਕਿਉਂਕਿ ਜੋ ਵੀ ਹੈ ਤੁਸੀਂ ਦੇਖੋ ਇੱਥੇ ਅਲੱਗ ਅਲੱਗ ਤਰ੍ਹਾਂ ਦੇ ਪਾਰਕਸ ਬਣੇ ਹੋਏ ਹੈ ਜੀ ਤਾਂ ਆਮ ਸਕੂਲਾਂ ਵਿੱਚ ਈਵਨ ਕਿ ਤੁਸੀਂ ਜੇ ਕਿਸੇ ਪ੍ਰਾਈਵੇਟ ਸਕੂਲ 'ਚ ਦੇਖ ਲਓ ਇੱਥੇ ਇੰਗਲਿਸ਼ ਪਾਰਕ ਵਾਤਾਵਰਨ ਪਾਰਕ ਮੈਥਸ ਪਾਰਕ ਸਾਇੰਸ ਪਾਰਕ ਹੈ ਨਾ ਕੰਪਿਊਟਰ ਪਾਰਕ ਅਸੀਂ ਹੁਣ ਬਣਾਉਣ ਜਾ ਰਹੇ ਹਾਂ ਇਹ ਜਿਹੜਾ ਸੇਫਟੀ ਰੂਲਸ ਜਿਹੜੇ ਕਿ ਬੱਚਿਆਂ ਨੂੰ ਪਤਾ ਨਹੀਂ ਹੁੰਦੇ ਉਹ ਵੀ ਪਾਰਕ ਜਿਹੜਾ ਸਾਡਾ ਟ੍ਰੈਫਿਕ ਰੂਲਸ ਪਾਰਕ ਵੀ ਬਣਿਆ ਹੋਇਆ ਹੈ ਤਾਂ ਬੱਚਿਆਂ ਨੂੰ ਹਰ ਇੱਕ ਫੈਸਿਲਿਟੀ ਅਸੀਂ ਦੇ ਰਹੇ ਹਾਂ ਜਿਹੜੇ 10 ਲੱਖ ਰੁਪਏ ਤੁਹਾਨੂੰ ਦਿੱਤਾ ਗਿਆ ਮੈਂ ਫਿਰ ਉਹੀ ਸਵਾਲ ਕਰਦਾ ਕਿ ਤੁਸੀਂ ਉਦੋਂ ਜੋ ਅਪਰੋਚ ਕੀਤੀ ਸੀ ਜਾਂ ਵੈਸੇ ਉਹ ਤੁਹਾਡੀਆਂ ਸੇਵਾਵਾਂ ਦੇਖ ਕੇ ਜਿਹੜੀਆਂ ਜੀ ਸਾਡੀਆਂ ਸੇਵਾਵਾਂ ਵੇਖ ਕੇ ਬੈਸਟ ਸਕੂਲ ਨੂੰ ਸਰਕਾਰ ਨੇ ਇਨਾਮ ਜਿਹੜਾ ਮਿੱਥਿਆ ਹੋਇਆ ਹੈ ਕਿ ਜਿਹੜਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲਾਂ ਨੂੰ 10 ਲੱਖ ਮਿਲੇਗਾ ਜਿਹੜਾ ਹਾਈ ਸਕੂਲ ਹੈ ਉਹਨੂੰ 7.5 ਲੱਖ ਮਿਲਿਆ ਜਿਹੜੇ ਮਤਲਬ ਮਿਡਲ ਸਕੂਲ ਹੈ ਉਹਨਾਂ ਨੂੰ 5 ਲੱਖ ਮਿਲਿਆ ਤੇ ਸਾਡਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਜਿੰਨੇ 31 ਸਕੂਲ ਆਈ ਥਿੰਕ ਤੇ ਉਹ ਪੂਰੇ ਡਿਸਟ੍ਰਿਕਟ ਵਿੱਚ ਉਹਨਾਂ ਵਿੱਚੋਂ ਸਾਡਾ ਬੈਸਟ ਇਸ ਵਾਰੀ ਆਇਆ ਇਸ ਤੋਂ ਇਲਾਵਾ ਵੀ ਸਾਨੂੰ ਐਪਰੀਸੀਏਸ਼ਨ ਸਰਟੀਫਿਕੇਟ ਬਹੁਤ ਮਿਲੇ ਮੈਂ ਸਟੇਟ ਅਵਾਰਡੀ ਹਾਂ ਮੈਨੂੰ ਐਜੂਕੇਸ਼ਨ ਡਿਪਾਰਟਮੈਂਟ ਨੂੰ ਵੱਲੋਂ ਸਟੇਟ ਅਵਾਰਡ ਮਿਲਿਆ ਹੋਇਆ ਠੀਕ ਹੈ ਜੀ ਇੱਕ ਕ੍ਰਾਂਤੀ ਲਾਲ ਸਰ ਉਹਨਾਂ ਨੂੰ ਵੀ ਕੋਈ ਵੀ ਸਕੂਲ ਅਜਿਹਾ ਨਹੀਂ ਹੈ ਪੂਰੇ ਜ਼ਿਲ੍ਹੇ ਦਾ ਜਿਹਦੇ 'ਚ ਕਿ ਇੱਕੋ ਸਕੂਲ ਦੇ ਦੋ ਅਧਿਆਪਕਾਂ ਨੂੰ ਸਟੇਟ ਅਵਾਰਡ ਮਿਲਿਆ ਹੋਇਆ ਇਹ ਵੀ ਹੁਣ ਇਹਦਾ ਮਤਲਬ ਇਹਦੇ ਵਾਸਤੇ ਕੁਆਲਿਟੀ ਆਫ ਐਜੂਕੇਸ਼ਨ ਆਲਸੋ ਕਵਰਸ ਹੈ ਨਾ ਠੀਕ ਹੈ ਐਜੂਕੇਸ਼ਨ ਦੀ ਕੁਆਲਿਟੀ ਅਗਰ ਸਾਡੇ ਜਿਹੜੇ ਨਤੀਜੇ ਹੈ 100% ਤੋਂ ਉੱਪਰ ਸਾਰਿਆਂ ਦੇ ਪੂਰੇ 100% ਨਤੀਜੇ ਹਰ ਇੱਕ ਸਬਜੈਕਟ ਦੇ ਹੋਣਗੇ ਤੇ ਉਹ ਸਾਰਾ ਮਤਲਬ ਪ੍ਰਾਈਵੇਟ ਸਕੂਲ ਤੋਂ ਮਤਲਬ ਮੱਚ ਬੈਟਰ ਤੁਸੀਂ ਦੇਖੋ ਵੀ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹੱਟ ਹੱਟ ਕੇ ਸਾਡੇ ਕੋਲ ਆ ਰਹੇ ਆ ਬਿਲਕੁਲ ਤੇ ਨਾਲ ਦੇ 8-10 ਪਿੰਡਾਂ ਦੇ ਬੱਚੇ ਜਿਹੜੇ ਕਿ ਇੱਥੇ ਆ ਰਹੇ ਆ ਉਹਨਾਂ ਨੂੰ ਅਸੀਂ ਈਵਨ ਕਿ ਸਾਡੀ ਗਿਣਤੀ ਅੱਗੇ ਨਾਲੋਂ ਕਾਫੀ ਇੰਪਰੂਵ ਹੋਈ ਹੈ ਗਵਰਨਮੈਂਟ ਸਕੂਲ ਦੀ ਤੇ ਜਿਹੜਾ ਸਾਡਾ ਪੰਜ ਗਾਈ ਦਾ ਸਕੂਲ ਹੈ ਨਾ ਮੈਂ ਨਹੀਂ ਕਹਿੰਦੀ ਵੀ ਡਿਸਟ੍ਰਿਕਟ 'ਚ ਹੋਏ ਪੰਜਾਬ ਦੇ ਬੈਸਟ ਸਕੂਲਸ ਵਿੱਚੋਂ ਹੈ ਚਾਤੀ ਮਰੋਵ ਕੀ ਹੋਰ ਖਾਸੀਅਤਾਂ ਜਿਹੜੀਆਂ ਹੈਗੀਆਂ ਸੁਣੀਆਂ ਸੀ ਪਰ ਅਸੀਂ ਕਿਹਾ ਚਲੋ ਦਰਸ਼ਕਾਂ ਨੂੰ ਵੀ ਜਿਹੜਾ ਹੈਗਾ ਅਸੀਂ ਦਿਖਾਈਏ ਅਤੇ ਇਹ ਸਾਹਮਣੇ ਜਿਹੜਾ ਹੈਗਾ ਇੱਕ ਸਾਲ ਹੋ ਗਿਆ ਅਸੀਂ ਮਿਸਤਰੀ ਨਹੀਂ ਹਟਾਉਂਦੇ ਸਕੂਲ 'ਚੋਂ ਅੱਛਾ ਜਦੋਂ ਪੈਸੇ ਮੁੱਕ ਗਏ ਉਸ ਕੋਲੋਂ ਪਾ ਦੇਈਦੇ ਆ ਅੱਛਾ ਜੀ ਮੈਮ ਤੁਸੀਂ ਕੀ ਕਿਹਾ ਸੀ ਹੁਣ ਹਾਂਜੀ ਮੈਂ ਕਿ ਹਾਊਸਿਸ 'ਚ ਵੰਡਿਆ ਹੋਇਆ ਹਰ ਹਾਊਸ ਦੀ ਡਿਊਟੀ ਹੁੰਦੀ ਹੈ ਜਿਵੇਂ ਹੁਣ ਅੰਮ੍ਰਿਤਾ ਪ੍ਰੀਤਮ ਮਾਈ ਭਾਗੋ ਹਾਊਸ ਜਿਹੜਾ ਉਹ ਚੱਲ ਰਿਹਾ ਤਾਂ ਉਹ ਸਾਰੀਆਂ ਡਿਊਟੀਜ਼ ਜਿਹੜੀਆਂ ਟੀਚਰਸ ਜਿਹੜੇ ਉਹ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਕਰਦੇ ਹਾਂ ਡਿਸਿਪਲਿਨ ਪੱਖੋਂ ਕਹਿ ਲਓ ਸਫਾਈ ਪੱਖੋਂ ਤੁਸੀਂ ਦੇਖ ਲਓ ਵੀ ਸਫਾਈ ਵੀ ਪੂਰੀ ਪ੍ਰੋਪਰ ਹੈਗੀ ਹੈ ਵੀ ਕੋਈ ਇੱਦਾਂ ਦਾ ਨਹੀਂ ਵੀ ਇਸ ਸਕੂਲ 'ਚ ਕੋਈ ਗੰਦ ਹੈ ਇੱਕ ਅਸੀਂ ਬੱਚਿਆਂ ਨੂੰ ਪੋਲੀ ਬੈਗਸ ਦੇ ਵਿਰੁੱਧ ਵੀ ਅਸੀਂ ਬਹੁਤ ਇਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਕਿਉਂਕਿ ਸਰਕਾਰ ਦਾ ਇੱਕ ਹੈਗਾ ਵੀ ਆਪਾਂ ਜਿਹੜਾ ਵਾਤਾਵਰਨ ਨੂੰ ਸਵੱਛ ਬਣਾਉਣਾ ਵੀ ਮੋਦੀ ਸਾਹਿਬ ਦਾ ਵੀ ਨਾਰਾ ਹੈ ਆਪਣੀ ਆਪ ਸਰਕਾਰ ਦਾ ਵੀ ਨਾਰਾ ਹੈ ਸਾਰਿਆਂ ਦਾ ਹੀ ਹੈ ਵੀ ਸ੍ਰੇਸ਼ਟ ਭਾਰਤ ਸਵੱਛ ਭਾਰਤ ਤਾਂ ਇਸ ਕਰਕੇ ਜਿਹੜਾ ਹੈ ਉਹ ਅਸੀਂ ਮੇਨਲੀ ਸਾਡਾ ਹੈ ਜੀ ਤੁਹਾਡਾ ਬੱਚਾ ਇੱਥੇ ਕਿਹੜੀ ਕਲਾਸ ਪੜ੍ਹਦਾ ਉਹ ਨੌਵੀਂ ਕਲਾਸ ਮੈਂ ਕਿਸ ਤਰ੍ਹਾਂ ਤੁਹਾਡਾ ਸਕੂਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਵਧੀਆ ਲੱਗਦਾ ਕਿੰਨਵੀਂ ਕਲਾਸ ਤੋਂ ਤੁਹਾਡੇ ਬੱਚੇ ਨੇ ਚਾਲੂ ਕੀਤੇ ਇੱਥੋਂ ਜੀ ਸਟਾਰਟ ਇੱਥੋਂ ਹੋਏ ਹੈਗੇ ਬੱਚੇ ਜਿਹੜੇ ਆਮ ਸਕੂਲ ਉਹਨਾਂ ਨਾਲ ਕਾਫੀ ਵਧੀਆ ਵਧੀਆ ਜੀ ਕੀ ਕੀ ਖਾਸੀਅਤ ਕੀ ਵੇਖੀ ਤੁਸੀਂ ਸਕੂਲਾਂ ਦੀ ਸਾਰਾ ਕੁਝ ਹੀ ਮਿਲਦਾ ਜੀ ਸਾਰਾ ਕੁਝ ਵਧੀਆ ਹਾਂਜੀ ਵਧੀਆ ਬਹੁਤ ਵਧੀਆ ਸਕੂਲ ਆ ਚਲੋ ਹੋਰ ਵੀ ਗੱਲਬਾਤ ਕਰਦੇ ਹਾਂ ਅੱਛਾ ਜੀ ਇਹ
ਇਹ ਦੇਖੋ ਜੀ ਬੱਚਿਆਂ ਦੀਆਂ ਪੇਂਟਿੰਗ ਸਾਡੇ 6ਵੀਂ 7ਵੀਂ ਦੇ ਬੱਚੇ ਜੀ ਜੀ ਜਿਨ੍ਹਾਂ ਨੇ ਇਹ ਪੇਂਟਿੰਗਸ ਬਣਾਈਆਂ ਜੀ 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 कोरियोग्राफी हो गई लेख मुकाबले पेंटिंग मुकाबले अज भी बच्चे 5-10 कॉम्पीटिशन गए हुए है दर्शकों ऑफिस दे तुहानूं जिहड़ा हैगा वो दृश्य दिखा दिए कि दस दे स्कूल बहुत वधिया और एम एल ए जिहड़े अमोलक जिहड़े हैगे आ हलका इंचार्ज आ उन्होंने खास तौर पर इन्हां दी जिहड़ियां सेवावां देख के स्कूल दीआं तो उसनों लैके जिहड़ा हैगा पैसे दिते है सो कितना कितने उन्होंने भी वधिया लग्या होगा आ जाओ मैम बाहर प्लीज सो कैमिस्ट्री के चैप्टर करवाए जाते हैं इंग्लिश तो इकनोमिक्स करवाए जाते हैं सम वगैरह तो बाकी इंग्लिश के करवाए जाते हैं हम चैप्टर भी चल रहा है साडा एक पोइम नवी स्टार्ट हुई है वह सेंट्रल आइडिया करवाना है मैम ने हजे भी तो तुम्हें किस तरह लगता है स्कूल किस तरह के जो है जो स्कूल के किस तरह की पढ़ाई वधिया होंगी ज की खासियत वधिया लगती है इतने हाई क्वालिटी की स्टडी होंगी है तो जो टीचर आ सो तुम देख सकते हो कि बच्चों के बच्चे काफ़ी उत्साह है स्कूल जी जी चार प्रोजेक्टर लगे हुए कमर जी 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 अगर एजुकेशन रूम कंप्यूटर लूप लैब लाइब्रेरी इस रूम ग्राउंड है जी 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 ओके ते जिम वगैरह भी बनी हुई हाँ जी बिल्कुल जी जिम भी बनी ओपन जिम है जी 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 वाटर फिल्टर लगा है उपर जी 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 ते दो वाटर कूलर लगे हुए हैं 5000 लीटर पानी स्टोर होंगे फिल्टर होकर पहला ओके उस बाद नीचे आ ਗਵਰਨਮੈਂਟ ਵੱਲੋਂ ਹੀ ਲੈਕਚਰਸ ਹੁੰਦੇ ਆ ਅਤੇ ਉਹ ਮਤਲਬ ਬੱਚਿਆਂ ਨੂੰ ਜਦੋਂ ਪੀਰੀਅਡਸ ਉਹਨਾਂ ਦੇ ਹੈਗੇ ਅਲੋਟ ਹੋਏ ਆ ਅਤੇ ਉਦੋਂ ਪੈ ਜਾਂਦੇ ਇਹ ਕੰਪਿਊਟਰ ਲੈਬ ਆ ਜੀ ਤਕਰੀਬਨ 6ਵੀਂ ਤੋਂ ਲੈ ਕੇ 12ਵੀਂ ਤੱਕ ਬੱਚੇ ਜਿਹੜਾ ਕੰਮ ਤਾਂ ਕਰਦੇ ਹੀ ਨਾਲ ਪ੍ਰੈਕਟੀਕਲ ਵਰਕ ਕੰਪਿਊਟਰ ਨਾਲ ਸਭ ਨੂੰ ਆਉਂਦੇ ਬੱਚੇ ਜੀ ਜੀ 6ਵੀਂ ਵਾਲੇ ਅਜੇ ਸਿੱਖਦੇ ਆ ਬਾਕੀ ਵੱਡੇ ਬੱਚੇ ਜਿਹੜੇ ਇਹ ਕੰਪਿਊਟਰ ਲੈਬ ਬੱਚਿਆਂ ਦੇ ਰਿਲੇਟਡ ਜਦੋਂ ਉਹਨਾਂ ਦਾ ਪੀਰੀਅਡ ਹੁੰਦਾ ਜੀ ਜੀ ਕੰਪਿਊਟਰ ਦਾ ਉਦੋਂ ਇੱਥੇ ਲੱਗਣਾ ਹੈ ਜੇ ਕੋਈ ਥਿਓਰੀ ਪੀਰੀਅਡ ਹੈ ਜੀ ਜੀ ਉਹ ਕਲਾਸ 'ਚ ਵੀ ਲੱਗ ਜਾਂਦਾ ਪ੍ਰੈਕਟੀਕਲ ਪੀਰੀਅਡ ਸਾਰੇ ਇੱਥੇ ਲੱਗਦੇ ਆ ਜੀ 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 ਅਸੀਂ ਵੀ ਕੁਝ ਵਰਕ ਜੋ ਹੈਗਾ ਸਬੰਧਤ ਆਨਲਾਈਨ ਕਰਨਾ ਹੈ ਜੀ ਜੀ ਉਹ ਵੀ ਅਸੀਂ ਵੀ ਇੱਥੇ ਆ ਕੇ ਕਰਦੇ ਹਾਂ ਬਿਲਕੁਲ ਬਿਲਕੁਲ ਹਾਂ ਸਾਨੂੰ ਸਹਿਯੋਗ ਪੂਰਾ ਦਿੰਦੇ ਆ ਕੰਪਿਊਟਰ ਟੀਚਰ ਹਾਂਜੀ ਇਹਦਾ ਹੁਣ ਥੋੜਾ ਜਿਹਾ ਨਾ ਬਰਸਾਤ ਦੇ ਮੌਸਮ ਕਰਕੇ फॉर्म्स की है उस तो अलावा इन्हां दी जिहड़ी है सेंटेंस बनाने है ना उस तो बाद इन्हूं एक्टिव पैसिव च बदलना ਅਤੇ ਜਿਹੜੇ ਅੱਜ ਕੱਲ੍ਹ ਬੱਚਿਆਂ ਦਾ ਤੁਹਾਨੂੰ ਪਤਾ ਵੀ ਬਾਹਰ ਜਾਣ ਦਾ ਰੁਝਾਨ ਕਿੰਨਾ ਵੀ ਆਇਲਸ ਕਰਦੇ ਬੱਚੇ ਅਤੇ ਉਹਦੇ ਵਾਸਤੇ ਜਿਹੜੀ ਹੈ ਅਸੀਂ ਵਰਕਿੰਗ ਮਾਡਲਸ ਦੇ ਨਾਲ ਇੰਗਲਿਸ਼ ਦੇ ਇੱਕ ਸਾਡੀ ਇੰਗਲਿਸ਼ ਲੈਂਗੁਏਜ ਲੈਬ ਹੈ ਜੀ ਉੱਧਰ ਉਹਦੇ ਵਿੱਚ ਬੱਚਿਆਂ ਨੂੰ ਲਿਸਨਿੰਗ ਸਪੀਕਿੰਗ ਦੀ ਜਿਹੜੀ ਹੈ ਪ੍ਰੈਕਟਿਸ ਕਰਵਾਈ ਜਾਂਦੀ ਇਹ ਸਾਡਾ ਪ੍ਰੇਅਰ ਸਥਾਨ ਤੇਜ ਆ ਜੀ ਸਾਹਮਣੇ ਸੁਬਾਹ ਦੀ ਇਸ ਜਗ੍ਹਾ ਤੇ ਪ੍ਰੇਅਰ ਕਰਨੇ ਤੁਸੀਂ ਹਾਂ ਜੀ ਸਾਹਮਣੇ ਪ੍ਰੇਅਰ ਓਕੇ ਸਾਡੇ ਕੋਲ ਜਗ੍ਹਾ ਥੋੜ੍ਹੀ ਹੈ ਬੱਚਿਆਂ ਦੀ ਗਿਣਤੀ ਮੁਤਾਬਕ ਜੀ ਜੀ ਇਹ ਸਾਡੇ ਸਾਇੰਸ ਦੇ ਪਾਰਕ ਹੈ ਜੀ ਜੀ ਓਪਨ ਦੇ ਵਿੱਚ ਜੀ ਜੀ ਓਪਨ ਹੀ ਜਿਮ ਹੈ ਜਿਮ ਜਿਮ ਦੇ ਤੁਸੀਂ ਦਿਖਾ ਦਿਓ ਕਿੱਥੇ ਕਿੱਥੇ ਦਿਖਾ ਦਿਓ ਜਿਮ ਹੈ ਉਹਦਾ ਇਹ ਜਿਮ ਦੀਆਂ ਜੀ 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 ਇੱਥੇ ਸਾਡਾ ਐਜੂਕੇਸ਼ਨ ਪਾਰਕ ਬਣਾਉਣ ਦਾ ਚੱਲ ਰਿਹਾ ਪ੍ਰੋਸੈਸ ਜਿੱਥੇ ਐਕਟੀ ਪਾਰਕ ਇੱਧਰ ਬਣਨਾ ਹੈ ਇੱਧਰ ਬਣਨਾ ਹੈ ਲੈਂਗੁਏਜ ਪਾਰਕ ਪੰਜਾਬੀ ਹਿੰਦੀ ਦਾ ਜੀ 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 ਜਿਵੇਂ ਇੰਗਲਿਸ਼ ਦਾ ਉੱਧਰ ਬਣ ਗਿਆ ਪੰਜਾਬੀ ਹਿੰਦੀ ਦਾ ਆ ਜਗ੍ਹਾ ਜਿਹੜੀ ਵੇਸਟ 'ਚ ਪਈ ਹੈ ਇਹਦੇ 'ਚ ਬਣਨਾ ਉਹ ਜੀ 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 ਇਹ ਨਾ ਜਿਹੜੇ ਐਮ ਆਰ ਬੱਚੇ ਹੁੰਦੇ ਆ ਪ੍ਰਾਇਮਰੀ ਵੱਲੋਂ ਇੱਧਰ ਇੱਕ ਕਮਰਾ ਦਿੱਤਾ ਹੋਇਆ ਸਾਰੀਆਂ ਲੈਬਸ ਤੁਸੀਂ ਦੇਖ ਲਓ ਬਾਹਰ ਹੁੰਦੇ ਸਾਰੀਆਂ
ਇਹ 10ਵੀਂ ਤੱਕ ਦੇ ਬੱਚਿਆਂ ਦੀ ਲੈਬ ਹੈ ਸਾਇੰਸ ਦੀ ਜਿਹੜੀ ਪਲੱਸ 1 2 ਦੀ ਉਧਰ ਹੈ ਜੀ ਫਿਜ਼ਿਕਸ ਕੈਮਿਸਟਰੀ ਉਸ ਦੇ ਲਈ ਕਿ ਨਹੀਂ ਹੈ ਜੀ ਨਹੀਂ ਦੇਖੀ ਨਹੀਂ ਦੇਖ ਲਿਆ ਵੀ ਲਾਇਬ੍ਰੇਰੀ ਉੱਪਰ ਹੈ ਕਵਰੇਜ ਨਹੀਂ ਕੋਈ ਨਹੀਂ ਚਲੋ ਆਪਾਂ ਅੱਗੇ ਚੱਲਦੇ ਇਨਵੈਸਟਮੈਂਟ ਹੋ ਗਈ ਪਾਰਕਸ ਬਣਨਗੇ ਸ਼ੈਡ ਬਣਿਆ ਤੇ ਹੋਰ ਵੀ ਪਤਾ ਨਹੀਂ ਕਾਫੀ ਕੰਮ ਜਿਹੜੇ ਆ ਵਾਸ਼ਰੂਮ ਸਾਡੇ ਸਾਰੀਆਂ ਲੜਕੀਆਂ ਦੇ ਹਰੇਕ ਕਲਾਸ ਦਾ ਵੱਖੋ ਵੱਖ ਬਣਿਆ ਹੋਇਆ ਉੱਪਰ ਉਹਨਾਂ ਦੇ ਲਾਏ ਹੋਏ ਆ ਕਲਾਸ ਵਾਈ ਲਿਖ ਕੇ ਕਿਸੇ ਬੱਚੇ ਨੂੰ ਮੁਸ਼ਕਲ ਨਹੀਂ ਇਹ ਜੋ ਪੁਰਾਣਾ ਮਟੀਰੀਅਲ ਸੀ ਸਾਡੇ ਕੋਲੇ ਇਹਨੂੰ ਮੋਡੀਫਾਈ ਕਰਕੇ ਮਗਰ ਬਰਾਂਡੇ ਬਣਾ ਰਹੇ ਸੀ ਇਹਨਾਂ ਦੇ ਵਰਤੋਂ 'ਚ ਲਿਆ ਕੇ ਇਹ 10 ਲੱਖ ਗ੍ਰਾਂਟ ਜਿਹੜੀ ਸਾਨੂੰ ਆਈ ਸੀ ਉਹਦਾ ਕੰਮ ਸ਼ੁਰੂ ਹੋ ਚੁੱਕਾ ਇਹ ਸਾਈਕਲ ਸਟੈਂਡ ਆ ਜਿਹੜਾ ਨਵਾਂ ਇਹਨੂੰ ਉਸ 10 ਲੱਖ ਦੀ ਗ੍ਰਾਂਟ 'ਚੋਂ ਅਸੀਂ ਬਣਾ ਰਹੇ ਹਾਂ ਅੱਛਾ ਸਾਈਕਲ ਸਟੈਂਡ ਬਣਾਉਣਾ ਤੁਸੀਂ ਇੱਧਰ ਹਾਂਜੀ ਇਹ ਸਾਈਕਲ ਸਟੈਂਡ ਬਣ ਗਿਆ ਜੀ ਬਸ ਇਹਨੂੰ ਰੰਗ ਰੋਗਨ ਦਾ ਕੰਮ ਰਹਿ ਗਿਆ ਹੁਣ ਪ੍ਰੋਪਰ ਵਧੀਆ ਢੰਗ ਨਾਲ ਲੱਕੜ ਕਢਾਉਂਗੇ ਉਹਦੇ ਵਿੱਚੋਂ ਸਾਡੇ 24 ਕੈਮਰਿਆਂ ਦਾ ਅਸੀਂ ਆਰਡਰ ਦਿੱਤਾ 8 ਕੈਮਰੇ ਪਹਿਲਾਂ ਸਾਰੇ ਹਰ ਲੈਬ ਦੇ ਵਿੱਚ ਐਜੂਸੈਟ ਰੂਮ ਦੇ ਵਿੱਚ ਜਿੰਨੇ ਪ੍ਰੋਜੈਕਟਰ ਲੱਗੇ ਆ ਜਾਂ ਜਿੱਥੇ ਵੀ ਸਾਨੂੰ ਲੋੜ ਹੈ ਉਹ ਸਾਰਾ ਸਕੂਲ ਅਸੀਂ ਕੈਮਰਿਆਂ ਨਾਲ ਕਵਰ ਕਰ ਲੈਣਾ 32 ਕੈਮਰੇ ਸਾਡੇ ਸਕੂਲ 'ਚ ਹੋ ਜਾਣਗੇ ਅਤੇ ਪ੍ਰੇਅਰ ਸਾਡੀ ਜਿਹੜੀ ਜਾਂ ਜੋ ਵੀ ਸੁਬਾਹ ਸ਼ਬਦ ਚੱਲਦਾ ਔਨਲਾਈਨ ਸਪੀਕਰ ਦਾ ਸਾਰੇ ਪ੍ਰਬੰਧ ਹੈ ਸਾਰਾ ਵਾਈਫਾਈ ਸਕੂਲ ਹੈ A2Z ਕਮਰਾ ਵਾਈਫਾਈ ਹੈ ਸਾਡਾ ਇਲੈਕਟ੍ਰੋਨਿਕ ਬਿੱਲ ਹੈ ਆਟੋਮੈਟਿਕ ਉਹਨੇ ਰਿਸੈਸ ਕਰਨੀ ਹੈ ਆਟੋਮੈਟਿਕ 24 ਮਿੰਟਾਂ ਬਾਅਦ ਪੀੜ ਵੱਜੀ ਜਾਣਾ ਇਹ ਸਾਹਮਣੇ ਕੀ ਥੋੜਾ ਜਿਹਾ ਦੱਸ ਦਿਓ ਇਹ ਫਿਜ਼ਿਕਸ ਲੈਬ ਕੈਮਿਸਟਰੀ ਲੈਬ ਹੈ ਜੀ ਇਹ ਫਿਜ਼ਿਕਸ ਲੈਬ ਹੈ ਕੈਮਿਸਟਰੀ ਦਾ ਪੀਰੀਅਡ ਲੱਗ ਚੁੱਕਾ ਪਹਿਲਾਂ ਠੀਕ ਹੈ ਜੀ ਹਾਂਜੀ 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 ਹੁਣ ਬੱਚੇ ਬਨਾਰਸ ਸੱਚ ਗਏ ਅਜੇ ਨਹੀਂ ਨਹੀਂ ਐਕਚੁਅਲੀ ਨਹੀਂ ਇੱਕ ਇਹਨਾਂ ਦਾ ਪੂਰਾ ਫਿਜ਼ਿਕਸ ਹੈ ਅਦਰਵਾਈਜ਼ ਆਪਦੇ ਕਲਾਸ ਨੂੰ ਇਧਰ ਫਿਜ਼ਿਕਸ ਲੱਗ ਗਿਆ ਨਾ ਚੇਅਰ ਬਹੁਤ ਵਧੀਆ ਲੱਗੀ ਹੋਈ ਹੈ ਇਹਨਾਂ ਦਾ ਹਾਂਜੀ ਹਾਂਜੀ ਇਹ ਲੈਬ ਜਦੋਂ ਬਣਾਈ ਹੈ ਫਰਨੀਚਰ ਅਸੀਂ ਨਾਲ ਖਰੀਦਿਆ ਓਕੇ ਓਕੇ ਇਹ ਫਿਜ਼ਿਕਸ ਦਾ ਵੀ ਜੀ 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 ਸਾਡੇ ਸਦਾ ਸ਼ੇਰਬਾ ਸਿੰਘ ਜੀ ਫਿਜ਼ਿਕਸ ਲੈਕਚਰ ਜੀ ਜੀ ਪਲੱਸ 1 ਕਲਾਸ ਦੇ ਬੇਟੇ ਸਾਇੰਸ ਸਟੂਡੈਂਟਸ ਆ ਪਲੱਸ 1 ਵਾਲੇ ਜੀ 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 ਬਿਲਡਿੰਗ ਕਾਫੀ ਤੁਹਾਡੇ ਵਿੱਚ ਉਹਦੇ ਨਵੀਆਂ ਵੀ ਪਾਈਆਂ ਹੋਈਆਂ ਇਹ ਵੀ ਨਵੀਂ ਪਾਈ ਹਾਂਜੀ ਕੁਝ ਸਾਲ ਹੋ ਗਿਆ ਇਸ ਨਵੀਂ ਬਿਲਡਿੰਗ ਨੂੰ ਇਹਦੀ ਗ੍ਰਾਂਟ ਆਈ ਸੀ ਤਾਂ ਉਹਦੇ ਰਿਕਾਰਡਿੰਗ ਲਈ ਫਿਰ 2 ਲੈਬਸ ਵਾਸਤੇ ਗ੍ਰਾਂਟ ਆਈ ਸੀ ਜੀ ਉਹ ਬਣਾਈ ਸੀ ਸਾਨੂੰ ਹੁੰਦਾ ਵੀ ਵੱਧ ਤੋਂ ਵੱਧ ਜਿੰਨਾ ਵੀ ਅੱਛਾ ਬਣਾਇਆ ਜਾ ਸਕੇ ਸਕੂਲ ਨੂੰ ਬਿਲਕੁਲ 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 ਸੋ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਜਿਹੜਾ ਹੈਗਾ ਕੋਟਕਪੁਰਾ ਦੇ ਨਾਲ ਲੱਗਦਾ ਪੰਜਗਰਾਂ ਸਕੂਲ ਆ ਕਾਫੀ ਬਹੁਤ ਵਧੀਆ ਜਿਹੜੇ ਹੈਗੇ ਇਹਨਾਂ ਦੇ ਦ੍ਰਿਸ਼ ਜਿਹੜੇ ਹੈਗੇ ਆ ਉਹ ਤੁਹਾਨੂੰ ਦਿਖਾਏ ਆ ਔਰ ਅਨਮੋਲਖ MLA ਜੋ ਹੈ ਜੈਤੋ ਤੋਂ ਉਹਨਾਂ ਵੱਲੋਂ 10 ਲੱਖ ਰੁਪਏ ਦਿੱਤਾ ਗਿਆ ਸੀ ਜਿਹੜਾ 10 ਲੱਖ ਰੁਪਏ ਮੈਮ ਜਿਹੜਾ ਦਿੱਤਾ ਗਿਆ ਤੁਹਾਡੀ ਜਿਹੜੀ ਸਕੂਲ ਦੀ ਰਿਕੁਆਇਰਮੈਂਟ ਜਿਹੜੀ ਹੈਗੀ ਉਹਦੇ ਨਾਲ ਪੂਰੀ ਹੁੰਦੀ ਹੈ ਜਾਂ ਹੋਰ ਵੀ ਹੈ ਕਿਉਂਕਿ ਤੁਹਾਨੂੰ ਕਾਫੀ ਦਰਸ਼ਕ ਦੇਖ ਰਹੇ ਆ NRI ਦੇਖ ਰਹੇ ਆ ਤੇ ਕੋਈ ਨਾ ਕੋਈ ਸਾਨੂੰ ਬਹੁਤ ਕੁਝ ਚਾਹੀਦਾ ਕਿਉਂਕਿ ਅਜੇ ਸਾਡੇ ਕੋਲ ਕਲਾਸਰੂਮਸ ਬੱਚਿਆਂ ਦੀ ਗਿਣਤੀ ਬਹੁਤ ਵੱਧ ਰਹੀ ਹੈ ਕਲਾਸਰੂਮਸ ਅਜੇ ਵੀ ਘਟਦੇ ਆ ਸਾਡੇ ਵੀ ਅਸੀਂ ਹੋਰ ਚਾਹੁੰਦੇ ਹਾਂ ਵੀ ਕਲਾਸਰੂਮ ਜਿਹੜੇ ਆ ਉਹਨਾਂ ਵਾਸਤੇ ਵੀ ਕੋਈ ਨਾ ਕੋਈ ਹੋਰ ਕਿਤੋਂ ਰਿਨੋਵੇਸ਼ਨ ਆ ਜਾਵੇ ਕਿਉਂਕਿ ਇੱਕ ਕਲਾਸਰੂਮ ਬਣਾਉਣ 'ਚ 5-6 ਲੱਖ ਰੁਪਏ ਲੱਗ ਜਾਣਾ ਇਨਵੈਸਟਮੈਂਟ ਇੰਨੀ ਹੋ ਜਾਂਦੀ ਤਾਂ ਇਸ ਕਰਕੇ ਵੀ ਅਸੀਂ ਜਦੋਂ MLA ਸਾਹਿਬ ਆਏ ਉਹਨਾਂ ਨੂੰ ਡਿਮਾਂਡ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਜੋ ਵੀ ਤੁਹਾਡੀਆਂ ਹੋਣਗੀਆਂ ਰਿਕੁਆਇਰਮੈਂਟਸ ਵੀ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਸਾਨੂੰ ਉਮੀਦ ਹੈ ਕਿ ਕੋਈ ਨਾ ਕੋਈ ਕਿਉਂਕਿ ਵੈਸੇ ਇਸ ਪਿੰਡ 'ਚ ਜਿੰਨੇ NRIs ਭੈਣ ਭਰਾ ਗਏ ਹੈ ਉਹ ਵੀ ਸਾਡੀ ਬਹੁਤ ਮਦਦ ਕਰਦੇ ਹੈ ਸ਼ੁਰੂ ਤੋਂ ਹੀ ਕਰ ਰਹੇ ਹੈ ਜਿਵੇਂ ਕਿ ਉਹਨਾਂ ਜਨਰੇਟਰ 2.5 ਲੱਖ ਰੁਪਏ ਦੀ ਕੀਮਤ ਦਾ ਜਨਰੇਟਰ ਜਿਹੜਾ ਉਹ ਵੀ ਪਿੰਡ ਵੱਲੋਂ ਹੀ ਡੋਨੇਟ ਕੀਤਾ ਗਿਆ ਕਿੰਨੇ ਹਾਊਸ ਪਾਵਰ ਦਾ ਕਾਫੀ ਵੱਡਾ ਜਨਰੇਟਰ ਆ ਹਾਂਜੀ ਹਾਂ ਮੈਨੂੰ ਕਾਫੀ ਵੱਡਾ ਜਨਰੇਟਰ ਮੈਂ ਦੇਖਿਆ ਨਾ ਹਾਂਜੀ ਹਾਂਜੀ ਆਈ ਡੋਨਟ ਨੋ ਦਾ ਐਗਜ਼ੈਕਟ ਬਿਲਕੁਲ ਬਿਲਕੁਲ ਹਾਂ
तो तुम देख सकते हो कि कोटकपुर के नाल लगता पंज ग्राई का पिंड है जिथों के तुम स्कूल तस्वीर दिखाईया सो काफ़ी वधिया और सेहत सहूलत एजुकेशन जोड़ा है बिल्कुल मूहरे रखना चाहिए तो ही अपना देश अगली तरक्की कर सकता है। सो यही साढ़े वालों संदेश जोड़ा है दर्शकों दिता जा रहा असी एम एल ए अमोलक जोड़े है उन्होंने गलबात करते हो कि खासियत सी की ये खासियत सी कि इस स्कूल 10 लाख रुपये दिता। सर नमस्कार जी। नमस्कार सर। एम एल ए साहब मैं सुनील जिंदल गल कर रहा एक्चुअली इस टाइम मैं पंज ग्राई स्कूल के बेच हाँ जी तो सानू पता लग्या से कि तुसीं इस स्कूल 10 लाख रुपया दिता है। सर की खासियत वेखी स्कूल 10 लाख रुपया दिता ये की लग गया स्कूल ने की जिंदल साहब तुसीं उत्थे स्कूल च ही हो जी। सर मैं स्कूल च इस टाइम जी। ओके ये स्कूल दे जिहड़ा स्टाफ आ पहला तां ओह वधाई दा पात्र आ जी सर ठीक है जिहड़ी मैनेजमेंट है इहनां दी जी सर वधिया है जी सर तुसीं देखिया होणा आपणे मेरे हलके दे खास करके देखो जी सर ਕੁਝ ਕੀ ਸਕੂਲ ਆ ਇਹੋ ਜਿਹੇ ਜਿਨ੍ਹਾਂ ਦਾ ਸਟਰਕਚਰ ਤੇ ਜਿਨ੍ਹਾਂ ਦੀ ਮੈਨੇਜਮੈਂਟ ਤੇ ਟੀਚਰ ਇੰਨੇ ਵਧੀਆ ਨੇ ਜੀ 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 ਮਤਲਬ ਮੇਨ ਰੋਡ ਤੇ ਸਕੂਲ ਆ ਤੁਸੀਂ ਅੰਦਰ ਵੜ ਕੇ ਹੀ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਵੀ ਇਹ ਕੋਈ ਸਰਕਾਰੀ ਨਹੀਂ ਬਿਲਕੁਲ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਬਿਲਕੁਲ ਬਿਲਕੁਲ ਸਰ ਕੋਈ ਸ਼ੱਕ ਨਹੀਂ ਤੇ ਮਤਲਬ ਬਹੁਤ ਹੀ ਵਧੀਆ ਇਹਨਾਂ ਦਾ ਰਿਜ਼ਲਟ ਆਉਂਦਾ ਜੀ ਸਰ ਬਹੁਤ ਹੀ ਮਿਹਨਤੀ ਟੀਚਰ ਨੇ ਜੀ ਸਰ ਉਹ ਵੇਖਦੇ ਹੋਏ ਸਰਕਾਰ ਨੇ ਜ਼ਿਲ੍ਹੇ ਚੋਂ ਸਕੂਲ ਚੋਣੇ ਸੀਗੇ ਜੀ ਜੀ ਸਰ ਉਸ ਜ਼ਿਲ੍ਹੇ ਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਜੈਤੋ ਦਾ ਇਹ ਸਕੂਲ ਚੁਣਿਆ ਗਿਆ ਸੀਗਾ ਜੀ ਸਰ 10 ਲੱਖ ਤੇ ਦੂਜਾ ਵੀ ਮਾਣ ਵਾਲੀ ਗੱਲ ਹੈ ਵੀ ਸਾਡਾ ਸਟਾਫ ਉੱਥੇ ਸੀਨੀਅਰ ਸਕੂਲ ਚ ਉਹ ਵੀ ਬਹੁਤ ਵਧੀਆ ਉਹਨਾਂ ਨੂੰ 7 ਲੱਖ ਦਾ ਚੈੱਕ ਦਿੱਤਾ ਗਿਆ ਜੀ ਸਰ ਜੀ ਸਰ ਸੋ ਇਹਨਾਂ ਦੀਆਂ ਜਿਹੜੀਆਂ ਮਿਹਨਤ ਨੂੰ ਦੇਖਦੇ ਹੋਏ ਸਰਕਾਰ ਨੇ ਜਿਹੜੇ ਇਹਨਾਂ ਦੇ ਰਿਜ਼ਲਟ ਹੈ ਜਾਂ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਬੱਚਿਆਂ ਨੂੰ ਹਰ ਘਰ ਤੱਕ ਸਿੱਖਿਆ ਪਹੁੰਚਾਉਣ ਦੀਆਂ ਜਾਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਇੱਕ ਵੱਡੇ ਗੇਟਰ ਦੇ ਲੈਵਲ 'ਚ ਲਿਆਉਣ ਦੀਆਂ ਜੀ ਸਰ ਸੋ ਉਹ ਮਿਹਨਤ ਨੂੰ ਵੇਖਦੇ ਹੋਏ ਸਰਕਾਰ ਨੇ ਇਹਨਾਂ ਨੂੰ 10 ਲੱਖ ਰੁਪਏ ਦਾ ਜਿਹੜਾ ਚੈੱਕ ਦਿੱਤਾ ਸੀ ਜੀ ਸਰ ਸਰ ਇਸ ਤੋਂ ਬਾਅਦ ਐਮ ਐਲ ਏ ਸਾਹਿਬ ਇਸ ਤੋਂ ਬਾਅਦ ਤੁਹਾਡਾ ਕੋਈ ਹੋਰ ਵੀ ਤੁਹਾਡੇ ਧਿਆਨ ਦੇ ਵਿੱਚ ਸਕੂਲ ਕਿ ਉਸ ਸਕੂਲ ਨੂੰ ਵੀ ਜ਼ਰੂਰਤ ਹੈ ਉਹਨਾਂ ਦੀਆਂ ਜਿਹੜੇ ਹੈਗੇ ਆ ਜਿਹੜਾ ਵਧੀਆ ਸੇਵਾਵਾਂ ਚੱਲ ਰਹੀਆਂ ਸੀ ਉਸ ਤੋਂ ਬਾਅਦ ਉਹਦਾ ਨੰਬਰ ਹੋਵੇ ਬਿਲਕੁਲ ਜੇ ਇਹੀ ਸਕੂਲ ਦੁਬਾਰਾ ਇਦੋਂ ਵਧੀਆ ਕਰੂਗਾ ਤੇ ਅਗਲੀ ਵਾਰੀ ਰਾਸ਼ੀ ਇਹਨਾਂ ਨੂੰ 20 ਲੱਖ ਦਿੱਤੀ ਜਾਊਗੀ ਪਰ ਤੁਹਾਡਾ ਮੈਸੇਜ ਫਿਰ ਇਹ ਵੀ ਹੈ ਕਿ ਜਿਹੜਾ ਵੀ ਸਕੂਲ ਵਧੀਆ ਕਰੂਗਾ ਤੇ ਉਹਨੂੰ ਜਿਹੜਾ ਸਰਕਾਰ ਵੱਲੋਂ ਸਹਿਯੋਗ ਮਿਲੂਗਾ ਮਿਲੂਗਾ ਬਿਲਕੁਲ 100% ਮਿਲੂਗਾ ਸਰਕਾਰ ਆਪ ਯਤਨ ਕਰੂਗੀ ਕਿਉਂਕਿ ਸਾਡੀ ਸਰਕਾਰ ਦਾ ਮੇਨ ਟੀਚਾ ਸਿਹਤ ਤੇ ਸਿੱਖਿਆ ਜੀ ਸਰ ਤੇ ਇਸ ਸਕੂਲ ਦੀ ਨਹੀਂ ਹਲਕੇ ਦੇ ਜਿੰਨੇ ਵੀ ਸਕੂਲ ਆ ਉਹਨਾਂ ਤੇ ਖਾਸ ਕਰਕੇ ਧਿਆਨ ਦਿੱਤਾ ਜਾਊਗਾ ਵੀ ਉਹਨਾਂ ਚ ਜਿਹੜੀ ਸਿੱਖਿਆ ਤੇ ਸਟਾਫ ਜਿਹੜਾ ਪੂਰਾ ਕੀਤਾ ਜਾਵੇ ਜੀ ਸਰ ਜਿਹੜੀਆਂ ਵੀ ਲੋੜੀਂਦੀਆਂ ਚੀਜ਼ਾਂ ਬੱਚਿਆਂ ਦੀਆਂ ਜੀ ਸਰ ਉਹਨਾਂ ਤੱਕ ਪਹੁੰਚਦੀਆਂ ਕੀਤੀਆਂ ਜਾਣ ਜੀ ਸਰ ਵਧੀਆ ਤਰੀਕੇ ਨਾਲ ਇਸ ਵਾਰ ਜਿਹੜਾ ਸਿੱਖਿਆ ਦਾ ਢਾਂਚਾ ਉਹ ਸਰਕਾਰ ਬਣਾਊ ਜੀ ਸਰ ਜੀ ਸਰ ਹਾਂਜੀ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ ਬਹੁਤ ਧੰਨਵਾਦ ਤੁਹਾਡਾ ਧੰਨਵਾਦ ਜਿੰਦਲ ਸਾਹਿਬ ਸੋ ਐਮਐਲਏ ਅਮੋਲਕ ਸੀ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ 10 ਲੱਖ ਰੁਪਿਆ ਜਿਵੇਂ ਇਸ ਸਕੂਲ ਨੂੰ ਦਿੱਤਾ ਜੇਕਰ ਕੋਈ ਇਸੇ ਤਰ੍ਹਾਂ ਹੀ ਵਧੀਆ ਸੇਵਾਵਾਂ ਦੇਊਗਾ ਵਧੀਆ ਸਕੂਲ ਕੰਮ ਕਰੂਗਾ ਉਹਨਾਂ ਦੀ ਮੈਨੇਜਮੈਂਟ ਵਧੀਆ ਕਰੂਗੀ ਤਾਂ ਉਸ ਸਕੂਲ ਦਾ ਨੰਬਰ ਵੀ ਹੋ ਸਕਦਾ ਹੈ। ਕੈਮਰਾ ਪਰਸਨ ਦੀਪਕ ਗੁਡਵਲ ਦੇ ਨਾਲ ਮੈਂ ਸੁਨੀਲ ਜਿੰਦਲ ਪੰਜਾਬੀ ਨੈਸ਼ਨਲ ਟੀਵੀ ਪਿੰਡ ਪੰਜ ਗ੍ਰਾਈ ਕੋਟਕਪੁਰਾ।